ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਤੁਹਾਡੇ ਨਾਲ ਜਸਮੀਤ ਜਿਵੇਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਸੀਐਮ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਜਾਂ ਇਹ ਕਹਿ ਲਓ ਕਿ ਅਸਤੀਫਾ ਲੈ ਲਿਆ ਗਿਆ ਉਸ ਤੋਂ ਬਾਅਦ ਕੈਪਟਨ ਸਾਹਿਬ ਦੇ ਕਰੀਬੀਆਂ ਤੇ ਵੀ ਗਾਜ਼ ਡਿੱਗਣੀ ਲਗਾਤਾਰ ਜਾਰੀ ਹੈ ਤੇ ਉਹਨਾਂ ਨੂੰ ਵੀ ਝਟਕੇ ਤੇ ਝਟਕੇ ਨਵੇਂ ਬਣੇ ਸੀਐਮ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਦਿੱਤੇ ਜਾ ਰਹੇ ਨੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਇੱਥੋਂ ਦੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਨੂੰ ਬਦਲ ਦਿੱਤਾ ਗਿਆ ਦਿਨੇਸ਼ ਬਸੀ ਨੂੰ ਇਸ ਅਹੁਦੇ ਤੋਂ ਹਟਾ ਦਿੱਤਾ ਗਿਆ ਅਤੇ ਨਵਜੋਤ ਸਿੰਘ ਸਿੱਧੂ ਦੇ ਨੇੜਲੇ ਕੌਂਸਲਰ ਦਮਨਦੀਪ ਸਿੰਘ ਨੂੰ ਇੰਪਰੂਵਮੈਂਟ ਟਰੱਸਟ ਦਾ ਚੇਅਰਮੈਨ ਲਗਾ ਦਿੱਤਾ ਗਿਆ ਬੀਤੇ ਦਿਨੀ ਚਰਨਜੀਤ ਸਿੰਘ ਚੰਨੀ ਨਵਜੋਤ ਸਿੰਘ ਸਿੱਧੂ ਦੇ ਨਾਲ ਅਤੇ ਕਈ ਹੋਰ ਲੀਡਰ ਅੰਮ੍ਰਿਤਸਰ ਗਏ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਮੱਥਾ ਵੀ ਟੇਕਿਆ ਸੀ ਅਤੇ ਹੋਰ ਵੀ ਕੁਝ ਲੋਕਾਂ ਦੇ ਨਾਲ ਉਹ ਮਿਲੇ ਸੀ ਅਤੇ ਇਸੇ ਦੌਰਾਨ ਉਹਨਾਂ ਦੇ ਵੱਲੋਂ ਦਿਨੇਸ਼ ਬਸੀ ਨੂੰ ਚੇਅਰਮੈਨ ਅਹੁਦੇ ਤੋਂ ਹਟਾ ਦਿੱਤਾ ਗਿਆ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਅਹੁਦੇ ਤੋਂ ਉਹਨਾਂ ਨੂੰ ਹਟਾਇਆ ਗਿਆ ਅਤੇ ਉਹਨਾਂ ਦੀ ਜਗ੍ਹਾ 'ਤੇ ਦਮਨਦੀਪ ਸਿੰਘ ਉੱਪਲ ਨੂੰ ਲਗਾ ਦਿੱਤਾ ਗਿਆ ਦਿਨੇਸ਼ ਬਸੀ ਕੈਪਟਨ ਅਮਰਿੰਦਰ ਸਿੰਘ ਦੇ ਖਾਸਮ ਖਾਸ ਆਖੇ ਜਾਂਦੇ ਸੀ ਜਦਕਿ ਦਮਨਦੀਪ ਸਿੰਘ ਨਵਜੋਤ ਸਿੰਘ ਸਿੱਧੂ ਦੇ ਖਾਸੇ ਕਰੀਬੀ ਮੰਨੇ ਜਾਂਦੇ ਨੇ ਨਵਜੋਤ ਸਿੰਘ ਸਿੱਧੂ ਨੇ ਕਈ ਕਾਰਨ ਨੇ ਜਿਹੜੇ ਇਸ ਨੂੰ ਲੈ ਕੇ ਦੱਸੇ ਸੀ ਅਤੇ ਹੁਣ ਜਦੋਂ ਕੈਪਟਨ ਅਮਰਿੰਦਰ ਸਿੰਘ ਸੀਐਮ ਨਹੀਂ ਰਹੇ ਉਹਨਾਂ ਦੀ ਥਾਂ 'ਤੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਲਾਇਆ ਗਿਆ ਤਾਂ ਅਜਿਹੇ ਦੇ ਵਿੱਚ ਸੁਭਾਵਿਕ ਸੀ ਕਿ ਵੱਡੇ ਪੱਧਰ 'ਤੇ ਅਹੁਦਿਆਂ ਤੋਂ ਲੋਕਾਂ ਨੂੰ ਹਟਾਇਆ ਜਾਏਗਾ ਅਤੇ ਨਵੀਆਂ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ ਅਤੇ ਹੁਣ ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਦਾ ਚੇਅਰਮੈਨ ਦਿਨੇਸ਼ ਬਸੀ ਨੂੰ ਹਟਾ ਦਿੱਤਾ ਗਿਆ ਅਤੇ ਉਹਨਾਂ ਦੀ ਥਾਂ 'ਤੇ ਦਮਨਦੀਪ ਸਿੰਘ ਉੱਪਲ ਨੂੰ ਲਗਾਇਆ ਗਿਆ ਜੋ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਨੇ ਬਸੀ ਸਾਹਿਬ ਅੱਜ ਤੋਂ ਦਮਨ ਨੂੰ ਉਹ ਕੁਰਸੀ ਦੇ ਦਿੱਤੀ ਗਈ ਹੈ ਜਿਹੜੀ ਪਹਿਲਾਂ ਤੁਹਾਡੇ ਕੋਲ ਸੀ ਕੀ ਲੱਗਦਾ ਕਿ ਰਾਜਨੀਤੀ ਜਦੋਂ ਮੁੱਖ ਮੰਤਰੀ ਚੇਂਜ ਹੋਇਆ ਉਦੋਂ ਤੁਹਾਨੂੰ ਮਹਿਸੂਸ ਹੋਇਆ ਸੀ ਕਿ ਹੁਣ ਥੋੜ੍ਹਾ ਜਿਹਾ ਚੇਂਜਿਸ ਆਏਗੀ ਦੇਖੋ ਗੱਲ ਇਸ ਤਰ੍ਹਾਂ ਕਿ ਇਹ ਪਾਰਟੀ ਦਾ ਹੁਕਮ ਸੀ ਮੈਨੂੰ ਪਾਰਟੀ ਨੇ ਚੇਅਰਮੈਨ ਬਣਾਇਆ ਸੀ ਅਤੇ ਪਾਰਟੀ ਨੇ ਹੁਕਮ ਨਾ ਲਾ ਦਿੱਤਾ ਅਤੇ ਮੈਨੂੰ ਕੋਈ ਇਤਰਾਜ਼ ਨਹੀਂ ਔਰ ਜੇ ਦਮਨ ਨੂੰ ਬਣਾਇਆ ਮੇਰਾ ਛੋਟਾ ਭਰਾ ਵੈ ਅਤੇ ਮੈਂ ਉਹਨੂੰ ਵਧਾਈ ਵੀ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਵਧੀਆ ਤਰੀਕੇ ਨਾਲ ਆਪਣੀ ਇਹ ਜਿਹੜੀ ਚੇਅਰਮੈਨਸ਼ਿਪ ਆ ਵਧੀਆ ਤਰੀਕੇ ਨਾਲ ਚਲਾਏਗਾ ਔਰ ਇੱਕ ਵਧੀਆ ਦੋ ਤਿੰਨ ਵਾਰ ਤੋਂ ਕੌਂਸਲਰ ਵੀ ਆ ਇੰਟੈਲੀਜੈਂਟ ਵੀ ਆ ਔਰ ਮੈਂ ਉਹਨੂੰ ਵਧਾਈ ਦਿੰਦਾ ਪਰ ਕਾਰਨ ਕੀ ਮੰਨਦੇ ਜੀ ਅਚਾਨਕ ਇਦਾਂ ਹੀ ਹੋਂਦ ਵਿੱਚ ਆਉਂਦੇ ਦੇਖੋ ਇਹ ਚੱਲਦਾ ਰਹਿਣਾ ਇਹ ਜਿਹੜੀ ਸੋਚ ਆ ਮੈਂ ਤਾਂ ਇਹ ਸਮਝਦਾ ਵਾਂ ਕਿ ਇਹ ਜਿਹੜਾ ਹੁਣ ਸਮਾਂ ਸੀ ਜੇ ਤਾਂ ਮੇਰੇ ਨਾਲ ਧੜੇਬਾਜ਼ੀ ਕਰਕੇ ਮੈਨੂੰ ਲਾਇਆ ਗਿਆ ਤਾਂ ਮੈਂ ਸਮਝਦਾ ਕਿ ਮਾੜੀ ਸੋਚ ਹੈ ਕਿਉਂਕਿ ਹੁਣ ਜਿਹੜਾ 3 ਮਹੀਨੇ ਆਉਣ ਵਾਲੇ ਇਲੈਕਸ਼ਨ ਚੋਣਾਂ ਦਾ ਸਮਾਂ ਸੀ ਉਹਦੇ ਵਿੱਚ ਤਾਂ ਸਾਨੂੰ ਹੁਣ ਅਸੀਂ ਆਪਣੇ ਓਪੋਜੀਸ਼ਨ ਵਾਲਿਆਂ ਨਾਲ ਲੜਨਾ ਹੀ ਜੇ ਅਸੀਂ ਆਪਣੀ ਪਾਰਟੀ ਦੇ ਨਾਲ ਹੀ ਲੜੀ ਗਏ ਆਪਸ 'ਚ ਐਸੀ ਚੀਜ਼ਾਂ ਦਾ ਅਤੇ ਫਿਰ ਮੇਰੇ ਹਿਸਾਬ ਨਾਲ ਅਸੀਂ 2022 ਦਾ ਧੜੇਬਾਜ਼ੀ ਹੋ ਰਹੀ ਹੈ ਕਾਂਗਰਸ ਦੇ ਵਿੱਚ ਦੇਖੋ ਤੁਹਾਡੇ ਸਾਹਮਣੇ ਹੋਇਆ ਮੇਰੇ ਨਾਲ ਜੋ ਹੋਇਆ ਮੈਨੂੰ ਵਿਦ ਇਨ ਮੈਸੇਜ ਆਇਆ ਜੀ ਕਿ ਤੁਹਾਨੂੰ ਟਰਮੀਨੇਟ ਕੀਤਾ ਅਤੇ ਦਮਨ ਨੂੰ ਮੈਂ ਕਿਹਾ ਨੋ ਪ੍ਰੋਬਲਮ ਜਦੋਂ ਤੁਹਾਨੂੰ ਚੇਅਰਮੈਨ ਬਣਾਇਆ ਗਿਆ ਸੀ ਉਦੋਂ ਨਵਜੋਤ ਸਿੰਘ ਸਿੱਧੂ ਖਿਲਾਫ ਸੀ ਤੁਹਾਡੇ ਉਹ ਨਹੀਂ ਚਾਹੁੰਦੇ ਸੀ ਕਿ ਤੁਹਾਨੂੰ ਚੇਅਰਮੈਨ ਬਣਾਇਆ ਜਾਏ ਨਾ ਹੀ ਉਹ ਤੁਹਾਡੀ ਤਾਜਪੁਰਸ਼ੀ 'ਚ ਆਏ ਸੀ ਕੀ ਲੱਗਦਾ ਕਿ ਨਹੀਂ ਉਦੋਂ ਨਵਜੋਤ ਸਿੰਘ ਸਿੱਧੂ ਜੀ ਸਾਡੇ ਮੰਤਰੀ ਨਹੀਂ ਸੀ ਮੰਤਰੀ ਸਾਡੇ ਬ੍ਰਹਮਿੰਦਰਾ ਜੀ ਸੀ ਅਤੇ ਲੇਕਿਨ ਮੈਨੂੰ ਉਸ ਇਹ ਨਹੀਂ ਪਤਾ ਮੇਰੇ ਖਿਲਾਫ ਸੀ ਕਿ ਮੇਰੇ ਨਾਲ ਸੀ ਲੇਕਿਨ ਆਏ ਨਹੀਂ ਸੀ ਉਹਦੇ ਕੋਈ ਪ੍ਰੋਬਲਮ ਨਹੀਂ ਤੇ ਮਗਰ ਲੇਕਿਨ ਲੱਗਦਾ ਕਿ ਹੁਣ ਤੁਹਾਨੂੰ ਹਟਾਉਣ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਹੀ ਮੇਨ ਭੂਮਿਕਾ ਹੈ ਕਿਉਂਕਿ ਉਹ ਕਦੀ ਵੀ ਨਹੀਂ ਚਾਹੁੰਦੇ ਸੀ ਕਿ ਤੁਹਾਨੂੰ ਚੇਅਰਮੈਨ ਲਗਾਇਆ ਜਾਏ ਦੇਖੋ ਮੈਂ ਇਹਦੇ ਬਾਰੇ ਕੀ ਕਹਿ ਸਕਦਾ ਅਤੇ ਪਾਰਟੀ ਨੂੰ ਪਤਾ ਜਿਨ੍ਹਾਂ ਨੇ ਮੈਨੂੰ ਹੁਕਮਾਂ ਨਾਲ ਮੈਨੂੰ ਬਣਾਇਆ ਸੀ ਔਰ ਪਾਰਟੀ ਨੇ ਫੈਸਲਾ ਕਰਤਾ ਕਿ ਲਾਉਣਾ ਤਾਂ ਮੈਂ ਲੱਥ ਗਿਆ ਮੈਨੂੰ ਕੋਈ ਪ੍ਰੋਬਲਮ ਨਹੀਂ ਮੈਨੂੰ ਉਹਨਾਂ ਨੇ ਕਿਹਾ ਕਿ ਨਾ ਤੈਨੂੰ ਸਸਪੈਂਡ ਕਰਕੇ ਅਸੀਂ ਨਵਾਂ ਚੇਅਰਮੈਨ ਬਣਾਤਾ ਅਤੇ ਮੈਂ ਉਹਨੂੰ ਕਬੂਲ ਕੀਤਾ ਕਿਉਂਕਿ ਮੈਂ ਹਮੇਸ਼ਾ 2006 ਤੋਂ ਪਾਰਟੀ ਦੇ ਨਾਲ ਐਕਟਿਵ ਸੀ ਔਰ ਆਲਰੇਡੀ ਮੇਰਾ ਪਰਿਵਾਰ ਕਾਂਗਰਸੀ ਸੀ ਕਾਂਗਰਸ ਦੇ ਨਾਲ ਹਮੇਸ਼ਾ ਕੰਮ ਕਰਦੇ ਹਾਂ ਅਤੇ ਮੈਨੂੰ ਜੋ ਪਾਰਟੀ ਨੇ ਮੈਂ 2012 'ਚ ਵੀ ਟਿਕਟ ਮਿਲੀ ਨਹੀਂ ਦਿੱਤੀ ਸੀ ਅਤੇ ਮੈਂ ਪਾਰਟੀ ਦਾ ਕੰਮ ਕੀਤਾ 2017 'ਚ ਵੀ ਮੈਨੂੰ ਨਹੀਂ ਟਿਕਟ ਮਿਲੀ ਮੈਂ ਪਾਰਟੀ ਦਾ ਕੰਮ ਕੀਤਾ ਔਰ ਉਸਦਾ ਮੈਨੂੰ ਸਭ ਤੋਂ ਵੱਡੀ ਟਰੱਸਟ ਦਾ ਚੇਅਰਮੈਨ ਬਣਾਇਆ ਸੀ ਅਤੇ ਜੇ ਅੱਜ ਪਾਰਟੀ ਨੇ ਕਹਿਤਾ ਕਿ ਨਹੀਂ ਤੇਰੀ ਜਗ੍ਹਾ ਕਿਸੇ ਹੋਰ ਵਰਕਰ ਨੂੰ ਜਾਂ ਕਿਸੇ ਹੋਰ ਲੀਡਰ ਨੂੰ ਐਡਜਸਟ ਕਰਨਾ ਤਾਂ ਮੈਨੂੰ ਉਹਦੇ 'ਚ ਕੋਈ ਕਿਹਾ ਜਾ ਰਿਹਾ ਕਿ ਜਾਂਚ ਕਰਵਾਈ ਜਾਏਗੀ ਵੀ ਕੀ ਕੰਮ ਤੁਸੀਂ ਕੀਤੇ ਬਿਲਕੁਲ ਮੈਂ ਜੋ ਵੀ ਕੰਮ ਕੀਤੇ ਆ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੀਤੇ ਔਰ ਸ਼ਾਇਦ ਅੰਮ੍ਰਿਤਸਰ ਦੀ ਗੁਰੂ ਨਗਰੀ ਦੇ ਹਰੇਕ ਬੰਦੇ ਨੂੰ ਚੰਦ ਕੁਛ ਲੋਕਾਂ ਨੂੰ ਛੱਡ ਕੇ ਜਿਹੜੇ ਮੇਰੇ ਨਾਲ ਜੈਲਸ ਕਰਦੇ ਸੀ ਲੋਕਾਂ ਨੂੰ ਲੀਡਰਾਂ ਨੂੰ ਅੰਮ੍ਰਿਤਸਰ ਦੇ ਹਰੇਕ ਲੀਡਰ ਨੂੰ ਜਿੰਨੇ ਨਹੀਂ ਦਿੱਤੀ ਸੀ ਅਤੇ ਮੈਂ ਪਾਰਟੀ ਦਾ ਕੰਮ ਕੀਤਾ 2017 'ਚ ਵੀ ਮੈਨੂੰ ਨਹੀਂ ਟਿਕਟ ਮਿਲੀ ਮੈਂ ਪਾਰਟੀ ਦਾ ਕੰਮ ਕੀਤਾ ਔਰ ਉਸਦਾ ਮੈਨੂੰ ਸਭ ਤੋਂ ਵੱਡੀ ਟਰੱਸਟ ਦਾ ਚੇਅਰਮੈਨ ਬਣਾਇਆ ਸੀ ਅਤੇ ਜੇ ਅੱਜ ਪਾਰਟੀ ਨੇ ਕਹਿਤਾ ਕਿ ਨਹੀਂ
तेरी जगह किसी होर वर्कर नू या किसी होर लीडर नू एडजस्ट करना तो मैनू उहदे च कोई किया जा रहा है कि जांच करवाई जाएगी भी की काम तुसीं कीते बिल्कुल मैं जो भी काम किए है शहर की डिवेलपमेंट वास्ते किए और शायद अमृतसर की गुरु नगरी के हरेक बंदे नू चंद कुछ लोगों छड़ के जिहड़े मेरे नाल जैलस करते सी लोगों नू लीडरां नू अमृतसर के हरेक लीडर नू जिन्हें अमृतसर इंप्रूवमेंट ट्रस्ट के दिनेश बसी ने काम किए हैं कोई साबित करके दिखा दे कि दिनेश बसी ने तो वध किसे अमृतसर इंप्रूवमेंट ट्रस्ट के चेयरमैन ने काम किए जिहड़े पुल बन रहे दिनेश बसी ने बनाने शुरू किए ये उदो जो मेरे आने तो पहला टेंडर लग्या सी टेंडर भी नहीं लग्या सी और मुहूर्त हो गए सी ये टेंडर बाद चो लगे काम बाद चो शुरू हुए जोड़ा फाटक दिनेश बसी ने शुरू कराया सी और अज अमृतसर दियां लगभग 80% गलियां दिनेश बसी ने अमृत इंप्रूवमेंट ट्रस्ट के विचों सरकार को कैप्टन अमरिंदर सिंह जी को लोकल बॉडी मिनिस्टर ब्रह्म महिंद्रा जी को कांग्रेस पार्टी के सारे नुमाइंदेगा को पास करा के और हरेक MLA नू फंड लिया के दिते सी और उन्होंने हरेक कॉन्स्टिचुएंसी 15-15, 20-20 करोड़ रुपया मैं लिया के दिता और इंप्रूवमेंट ट्रस्ट के विचों ही काम चल रहे और मैं तुहानू एक कहना चाहना कि मैं बिल्कुल पाक साफ हाँ जे मेरे कोई पोलीटिकल वेंडेटा करना तो कर लन तो जे बाकी कोई जांच करानी है एक एक फाइल की जांच करान जे उहदे च मैं जरा जा भी गलत होवां तो मैं सज़ा भुगतन नूं तैयार सिद्धू साहब के हल्के दे काम जे मैं रोके होणगे तो उन्होंने एक एक कौंसलर की तुसीं इंटरव्यू लैनी शुरू होवो सारे की कि उन्होंने वार्डां दे विच किन्ने किन्ने काम होए आ किन्ना किन्ना की नहीं होया उन्होंने वार्ड उन्होंने कॉन्स्टिचुएंसी के भी काम सुन लो उन्होंने हरेक वार्ड के लगभग 2-2, 3-3 करोड़ रुपया दिता उन्होंने हल्के दे विच मैं वेरके दे विच स्टेडियम बना रहा वा उन्हां दा जोड़े फाटक का टेंडर दिनेश बसी ने ला के जोड़े फाटक का काम शुरू कराया उन्होंने इलाके च राम मंदिर जिहड़े सब तो पुराना प्राचीन मंदिर सी दिनेश बसी ने शुरू कराया न्यू अमृतसर दे विच कम्यूनिटी हाल बन रहा 7 acres का पार्क बन रहा वा जे इस तो अलावा जे मैं कम्मां दी गिनती करावां तो शायद उहदी लिस्ट नहीं पूरी बनेगी मैं तुहाडे नाल 2 घंटे लगा रहांगा तो लिस्ट नहीं पूरी होएगी न्यू अमृतसर ला लो माल मंडी किसी ने 20 साल नहीं पुछया सी तो अज माल मंडी वालों नूं पुछ के जाओ कि किहड़े इंप्रूवमेंट ट्रस्ट के चेयरमैन ने माल मंडी की सवारिया और किहड़े न्यू अमृतसर च की हालात किए माल मंडी च भी की किस तरह की डिवेलपमेंट की न्यू अमृतसर च किस तरह की डिवेलपमेंट की रणजीत एवेन्यू च किस तरह की डिवेलपमेंट की उसके कामों के मैं सैटिस्फाइड अब नहीं फाइलों की जांच करानी तो मैं कोई प्रॉब्लम नहीं।